ਲਓ ਬਾਈ, ਤੀਸਰਾ ਦਿਨ ਚੱਲਦਾ ਹੋਇਆ ਰੇਹ ਪਾਉਂਦਿਆਂ ਨੂੰ ਅਖੀਰ ਦੇ ਵਿੱਚ ਪਹੁੰਚ ਗਿਆ ਕੰਮ। ਪਹਿਲਾਂ ਤਾਂ ਭਰਦੇ ਤੇ ਬਾਈ ਟਰਾਲੇ ਉੱਪਰ, ਤੇ ਹੁਣ ਚੱਲ ਪਿਆ ਟੋਏ ਦਾ ਕੰਮ ਹੇਠਾਂ। ਚਲੋ ਲੱਗਦਾ ਇੱਕ ਦੋ ਟਰਾਲੇ ਹੀ ਰਹਿ ਗਏ ਤੇ ਬਾਕੀ ਬਾਈ ਚੱਲ ਰਿਹਾ। ਆਏ ਹਾਏ, ਦਿਲ ਬਣਾਤਾ ਮੁੰਡੇ ਨੇ ਬਾਈ। ਬੰਦੇ ਸਾਰੇ ਖੁਸ਼ ਦਿਲ ਹੈ, ਤਾਂ ਹੀ ਕੰਮ ਵੀ ਤਾਂ ਹੀ ਚੱਲਦਾ ਜੇ ਰਲ ਮਿਲ ਕੇ ਰਹੋਗੇ। ਇੱਕ ਨਾ ਆ ਲਓ ਟੋਆ ਬਾਈ, ਢੇਰ ਵਾਲਿਆਂ ਨੇ ਪੱਟਿਆ ਵਾ। ਅਸਲੀ ਰੇਹ ਤਾਂ ਤੁਹਾਨੂੰ ਪਤਾ ਵੀ ਟੋਏ ਦਾ ਹੀ ਬਣਦਾ, ਬਾਕੀ ਚਲੋ ਇਹ ਤਾਂ ਵਧੀਆ ਤਾਂ ਬਣਿਆ ਵਾ। ਇੱਕ ਨਾ ਬਾਈ ਟੋਕਰਾ ਭਰ ਭਰ ਕੇ ਚੱਲੀ ਜਾਂਦਾ, ਦੇਖੋ ਆ ਲਓ। ਉੱਧਰ ਦੋ ਗੱਡੀਆਂ ਉੱਧਰ ਚੱਲਦੀਆਂ ਬਾਈ, ਇੱਕ ਇੱਧਰ। ਬਾਕੀ ਮੌਸਮ ਬਾਈ ਗਿਆ ਖੁੱਲ, ਸੂਰਜ ਲੱਗਾ ਚੜ੍ਹਨਾ, ਸੁਬਹਾ ਸੁਬਹਾ ਦਾ ਟਾਈਮ ਹੈ, ਸ਼ਾਂਤੀ ਚਾਰਾਂ ਸਾਈਡ। ਲਓ ਜੀ ਬਾਈ, ਟਰਾਲੇ ਦੀ ਧੁਆਈ ਹੋਣ ਲੱਗੀ ਆ। ਲਓ ਜੀ ਬਾਈ, ਸਤਿ ਸ਼੍ਰੀ ਅਕਾਲ। ਇਹਦਾ ਕੰਮ ਗਿਆ ਜੀ ਮੋਟਰ, ਅਤੇ ਮੋਟਰ ਚੱਲਦੀ ਆ ਹਜ਼ਾਰ ਆ ਗਏ ਟਰਾਲਾ ਧੋਣਾ। ਹਾਂ ਠੀਕ ਹੈ ਬਾਈ, ਜਿਹੜਾ ਗੋਹਾ ਮਾੜ ਮੋਟਾ ਹੈਗਾ ਪੈਪ ਲਾਈਨਾ ਮਨ ਜਾ ਕੇ ਸਿੱਧਾ ਖੇਤ ਦੇ ਵਿੱਚ। ਮਹਿਕ ਵਾਲਾ ਮਹਿਕ ਵਾਲੀ ਗਹੀਰਾ ਪਿੰਡ ਹੈ। ਚੱਲ ਕੋਈ ਨੀ, ਇਹ ਵੀ ਕਰਦੇ ਬਾਈ ਲੋਟ। ਟੋਕਰੇ ਤਾਂ ਬਾਰਵਾਂ ਧੋ ਦਿੰਦੇ ਆ, ਟੋਕਰੇ ਭਾਰੇ ਹੋ ਗਏ ਬਾਈ, ਉੱਪਰ ਗੋਹਾ ਲੱਗਿਆ ਵਾ ਦੇਖੋ। ਹਾਂ ਹਾਂ ਧੋ ਲੈਣਾ ਐਨ ਚੰਗੀ ਤਰ੍ਹਾਂ। ਸਾਰਾ ਕੁ ਗਿੱਲਾ ਕਰਨਾ ਪੈਣਾ ਬਾਈ ਹੌਲੀ ਹੌਲੀ, ਫਿਰ ਬਾਅਦ ਮੈਂ ਬੁਰਸ਼ ਮਾਰ ਕੇ ਧੋ ਲੈਣਾ ਇੱਕ ਵਾਰ। ਪਿੱਛੇ ਪਿੱਛੇ ਮੈਂ ਬੈਕ ਨੂੰ ਲਾਉਂਦੇ ਤੇ ਨਾ, ਉਹ ਪਿੱਛੇ ਦੇ ਚਮਕ ਜਾਣਾ ਐਨ। ਦੋ ਢਾਈ ਘੰਟੇ ਲਾ ਕੇ ਬਾਈ ਟਰਾਲਾ ਐਨ ਵੰਗ ਵਰਗਾ ਬਣਾ ਰਹਿਣਾ।
ਬਾਈ ਰੇ ਵਾਲਾ ਫਾਈਨਲ ਹੋ ਗਿਆ ਅੱਜ। 13 ਟਰਾਲੇ ਪੈ ਗਏ, 13 ਟਰਾਲੇ ਪੈ ਗਏ, 12 6 ਕੱਲ ਪੈ ਗਏ, 6 13 ਪੈ ਗਏ, 6 ਉਦਣ, 1 ਅੱਜ। ਰੇ ਪੈ ਗਿਆ ਪੂਰਾ, ਰੇ ਪੂਰਾ ਪੈ ਗਿਆ ਬਾਈ। ਮਹਾਲ ਗੋਤ ਦਾ ਹੀ ਬਾਈ, ਆਪਣੇ ਗੋਤੀ ਬੰਦੇ ਦਾ ਧੰਨਵਾਦ ਬਾਈ ਦਾ, ਬਹੁਤ ਕੰਮ ਸਰ ਗਿਆ, ਕੰਮ ਸਰ ਗਿਆ। ਹਾਂ ਕਹਿੰਦਾ ਨਹੀਂ, ਕਹਿੰਦਾ ਮੈਂ ਪਾਣੀ ਲਾਤਾ, ਕਹਿੰਦਾ ਮੇਰੇ ਹੱਥ 10 ਦਿਨ ਲੰਘ ਜਾਣੇ। ਅੱਛਾ, ਮੈਂ ਕਹਿੰਦਾ ਨਹੀਂ, ਮੈਂ ਸੁਣਿਆ ਟਰੈਕਟਰ ਬਾਈ ਜਿਹੜੀ ਚੀਜ਼ ਦੀ ਲੋੜ ਹੈ। ਨਾ ਨਾ ਠੀਕ ਲੈ ਲੈ। ਉਹ ਕਹਿੰਦਾ ਨਹੀਂ ਵੀ ਮੇਰਾ ਹੁਣ ਪਾਣੀ ਲਾਤਾ ਕੱਲ੍ਹ ਪਾਵਰ ਆਈ ਸੀ। ਅੱਛਾ, ਕਹਿੰਦਾ ਫਿਰ ਹੁਣ ਮੇਰੇ 5-6 ਦਿਨ ਤਾਂ ਵੱਤ ਨਹੀਂ ਹੋਣਾ। ਠੀਕ ਹੈ, ਅਸੀਂ ਧੋ ਦਿੰਦੇ, ਕਹਿੰਦਾ ਧੋ ਦੇ। ਨਾ ਨਾ ਠੀਕ ਹੈ, ਐਨ ਚੰਗੀ ਤਰ੍ਹਾਂ ਬਾਈ ਵਾਸ਼ ਕਰ ਦੇਣੇ ਇੱਕ ਵਾਰ ਵਿੱਚ ਦੇ ਵੀ। ਬਾਈ ਆਹ ਪੈਪ ਲਿਆਉਂਦਾ, ਇਹ ਪਹਿਲਾਂ ਬੜਾ ਪੈਪ ਲਿਆਉਂਦਾ ਤਾ, ਇਹ ਚੱਲਿਆ ਨਹੀਂ ਹੈਗਾ ਵੀ ਮੋਟਰ ਦੇ ਨਾਲ ਦੇ ਵਿੱਚ ਪਾ ਕੇ ਇਹਨੂੰ ਬਲ ਪਈ ਜਾਂਦੇ ਆ। ਤਾਂ ਹੁਣ ਇੱਕ ਦੂਆ ਟੂਟੀ ਵਾਲਾ ਪੈਪ ਦਾ ਇਹ ਲਿਆਉਂਦਾ, ਦੇਖਦੇ ਵੀ ਪਾਸ ਹੁੰਦਾ ਕਿ ਨਹੀਂ, ਵਿਛ ਗਿਆ ਕਿ ਇੱਧਰ ਬਾਈ ਲੱਗਿਆ ਵਾ ਹੈ। ਹਾਂਜੀ ਬਾਈ, ਇੱਧਰ ਤਾਂ ਸਕੀਮਾਂ ਹੀ ਚੱਲਦੀਆਂ, ਇਹਨਾਂ ਨੂੰ ਮੈਂ ਟਰਾਲਾ ਧੋ ਦੇਣਾ ਸਾਰੇ, ਇਹ ਸਕੀਮਾਂ ਲਾਉਣਾ ਤਾਂ ਰਹੇ। ਹਾਂ ਦੇਖ ਲਓ ਬਾਈ, ਪਾਣੀ ਨਹੀਂ ਆਇਆ ਨਹੀਂ ਬਾਈ, ਅੱਧਾ ਟਰਾਲਾ ਤਾਂ ਸਾਫ਼ ਕਰਤਾ, ਬਲ ਨਹੀਂ, ਬਲ ਨਹੀਂ ਹੈਗਾ ਕੋਈ ਵੀ। ਇੱਧਰ ਬਾਈ ਲੱਗਿਆ ਵੈਨ ਨਹੀਂ, ਪਾਸੇ ਨਹੀਂ ਹੁੰਦਾ ਕੋਈ, ਬਾਲਟੀਆਂ ਨਾਲ ਪੈਪ ਲਿਆ ਕਰੇ, ਪੰਪ ਲਿਆ ਕਰੇ, ਇਹਨੂੰ ਧੋ ਹੋ ਜਾਏ। ਮੈਂ ਕਹਿੰਦਾ ਦੂਆ ਹੀ ਲਿਆਵਾਂ ਬੜਾ ਪੈਪ ਪਾਣੀ ਵਾਲਾ, ਫਿਰ ਧੋ ਹੋ ਰਿਹਾ, ਘੁੰਮਣ ਭਰੇ ਰਹਿਣਾ ਜੁਲਾ ਪੀ। ਡੇਢ ਸਾਈਡ ਤਾਂ ਮੈਂ ਰਗੜ ਤੀ ਟਰਾਲੇ ਦੀ, ਇੱਕ ਸਾਈਡ ਦੀ ਧੋਤੀ ਬਾਹਰ, ਤੇ ਘੁੰਮਣ ਭਰੇ ਵਾਲਾ। ਇਹ ਮੁੰਡਾ ਸ਼ੌਕੀਨ ਹੈ ਘੁੰਮਣ ਦਾ, ਸ਼ੌਕੀਨ ਹੈ ਮੁੰਡਾ। ਆ ਗਿਆ ਆ ਗਿਆ, ਹੋ ਗਈ ਸਕੀਮ ਕਾਮਯਾਬ, ਹੋ ਗਈ ਬਾਈ ਕਾਮਯਾਬ, ਹੋ ਗਈ ਹੋਰ ਭਾਜੀ। ਬਾਈ ਤੂੰ ਬਾਲਟੀ ਦੇ ਵਿੱਚ ਪਾ ਲੀ, ਚੱਲ ਇੱਕ ਰੰਗ ਕੰਮ ਚੱਲਣਾ, ਲੱਗ ਰੱਖ ਨਾਲ ਖੁਸ਼ੀ ਨਾਲ ਲਾ ਕੇ, ਇੱਕ ਰੰਗ ਕਿੰਨਾ ਕੁ ਫੁੱਟ ਲੈ ਚੱਲਦਾ ਲੈ ਗਈ। ਹਾਂ ਬਾਲਟੀ ਵਾਲਾ ਕੰਮ ਲੋਟ ਆਉਣਾ, ਬਣੀ ਨੀ ਗੱਲ, ਬਣੀ ਨੀ ਹੈ ਜੀ। ਬਾਈ ਹਿੰਮਤ ਮਾਰਦੀ ਤਾਂ ਅੱਧਾ ਟਰਾਲਾ ਹੋ ਗਿਆ, ਨਾ ਗਿੱਲਾ ਹੋ ਕੇ ਉੱਤਰ ਜਾਣਾ, ਆਦਿ ਉੱਤਰਦਾ ਤਾਂ ਹੈਗਾ। ਕਦੇ ਕ ਲੱਗੇ ਪਏ ਬਾਈ, ਘੰਟਾ ਹੋ ਗਿਆ ਮੈਨੂੰ ਲੱਗੇ ਮੋਟਰਸਾਈਕਲ।
ਮੈਂ ਕਿਹਾ ਕੋਈ ਪਾਸੇ ਹੋ ਜਾਵੇ ਸਕੀਮ ਬੰਦ ਹੀ ਪਹਿਲਾਂ ਕੰਪਰੈਸਰ ਦਾ ਇਹ ਹਾਂ ਇਹਨੂੰ ਇੰਨਾ ਨਹੀਂ ਪਤਾ ਵੀ ਅੱਪ ਦੀ ਆਉਂਦੀ ਨਹੀਂ ਤਾਂ ਉਹ ਚੱਲਿਆ ਨੀ ਪਾਣੀ ਪਾਈ ਗਿਆ ਪਰ ਜੇ ਚੱਲ ਜਾਂਦਾ ਇੰਨੀ ਮਿਹਨਤ ਦੀ ਲੋੜ ਨੀ ਸੀ ਪੈਣੀ ਖੁਰਚਣਾ ਪੈਣਾ ਦਾ ਹਾਂ ਸਪਰੇ ਵਾਲਾ ਤਾਂ ਨੀ ਮੈਨੂੰ ਦੱਸਦਾ ਤੇ ਮੈਂ ਚੱਕ ਲਿਆਉਂਦਾ ਇੰਜਣ ਨਾਲ ਉਹਨੇ ਪ੍ਰੈਸ਼ਰ ਬਹੁਤ ਆ ਉਹਦਾ ਨਾਲੇ ਹਾਂ ਹੁਣ ਡੈਡੀ ਤੇ ਲੈ ਲੈਣਾ ਤਾਂ ਮੈਂ ਉਹਨੇ ਕਰ ਦੇਣਾ ਤਾਂ ਪ੍ਰੈਸ਼ਰ ਬਹੁਤ ਹੈ ਗੱਡੀ ਬਹੁਤ ਵਧੀਆ ਧੋਂਦੀ ਉਹਦੇ ਨਾਲ ਕਦੇ ਧੋਗੇ ਦੇਖੋਗੇ ਐਕਸਪੈਰੀਮੈਂਟ ਕਰੂੰਗੇ ਜਾਨ ਕੱਢ ਲੈ ਤੇਰੇ ਚ ਦੁਪਹਿਰ ਤੇ ਬਾਅਦ ਜਾਨ ਪਾ ਦੇਣੀ ਅੱਜ ਜਨਮਦਿਨ ਹੈ ਬਾਈ ਮੇਰਾ ਅੱਜ ਥੈਂਕ ਯੂ ਬਾਈ ਥੈਂਕ ਯੂ ਬਾਈ ਐ ਮੁੰਡੇ ਦਾ ਹੈਪੀ ਬਰਥਡੇ ਆ ਨਹੀਂ ਨਹੀਂ ਤਾਂ ਕਹਿਤਾ ਫਿਰ ਥੈਂਕ ਯੂ ਤੇਰਾ ਥੈਂਕ ਯੂ ਥੈਂਕ ਯੂ ਨਹੀਂ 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 ਥੈਂਕ ਯੂ ਅਸੀਂ ਤਾਂ ਬਾਈ ਕਿਹਾ ਸੀਗਾ ਖਾਣਾ ਦੀ 20 ਰੁਪਏ ਦੀ ਠੰਡੇ ਦੀ ਬੋਤਲ ਵਾਲੇ ਗੋਲੂ ਦੇ ਗਾਣੇ ਠੰਡੇ ਦੀ ਬੋਤਲ ਦੀ ਪੇਟੀ ਚੱਕ ਲਈ ਲੈ ਹੋਰ ਕਿਆ ਪੇਟੀ ਚੱਕ ਲਈ ਜੱਬੇ ਮਗਾਤਾ ਫਿਰ ਤਾਂ ਠੰਡਾ ਬਣਦਾ ਏ ਇਹ ਤਾਂ ਬਣਦਾ ਬਾਈ ਆ ਜੀ ਮੋਟਰ ਪਰ ਨੂੰ ਜਿੱਦਾਂ ਮਰਜ਼ੀ ਨਹੀਂ ਘਰੇ ਫੜਾ ਜੀ ਤੋ ਹੋਰ ਤੇਰੇ ਆ ਲਾ ਬਾਈ ਬੰਦਾ ਲਾਤਾ ਕੰਮ ਅੱਜ ਹੈਪੀ ਬਰਥਡੇ ਇਹਦਾ ਮਨਾਉਂਦਾ ਇੱਥੇ ਮੈਂ ਤੇਰਾ ਤਾਂ ਹੀ ਤਾਂ ਕਿਹਾ ਮੈਂ ਕਿਹਾ ਹੁਣ ਜਾਨ ਲਾ ਲੈ ਫਿਰ ਭੁੱਖ ਜ਼ਿਆਦਾ ਲੱਗ ਜੂਗੀ ਅੱਜ ਰੋਟੀ ਨਹੀਂ ਮਿਲਣੀ ਘਰ ਕੇ ਕੰਮ ਧੋ ਧੋ ਆਈ ਦਾ ਹੈਪੀ ਵਾਲੇ ਹੈਪੀ ਬਰਥਡੇ ਵਾਲਾ ਮੁੰਡਾ ਵਿਆਹ ਵਾ ਚਲੋ ਬਾਬਾ ਇਹਦੀ ਲੰਬੀ ਉਮਰ ਕਰੇ ਬਾਈ ਇੱਕ ਨਾ ਹੀ ਸਾਰੇ ਖੇਲਦੇ ਮੇਲਦੇ ਹੱਸਦੇ ਫਸਦੇ ਰਹੀ ਆ ਪੱਧਰ ਮੈਨੂੰ ਇਹਦਾ ਹੀ ਲੱਗਦਾ ਏ ਲੈ ਇਹਦਾ ਪੈਸੇ ਇਹ ਤਾਂ ਪੈਸੇ ਖਰਚਣ ਲੱਗਿਆ ਰੋਂਦਾ ਅੱਛਾ ਤੇਰੇ ਨਾਲ ਆੜੀ ਆ ਚੱਲ ਫਿਰ ਤਾਂ ਠੀਕ ਆ ਕੰਮ ਜ਼ੋਰ ਲੈਣਾ ਟਰਾਲੇ ਨੇ ਪੂਰਾ ਐਨ ਲਾਇਦਾ ਇੱਕ ਗੇਲਾ ਨਹੀਂ ਨਹੀਂ ਚੱਲ ਬਾਈ ਮੈਂ ਲਿਆਂਦਾ ਘਰ ਤੇ ਪੰਪ ਮੈਂ ਕਾਹਨੂੰ ਮੁੰਡਾ ਵਿਚਾਰਾ ਲੱਗਿਆ ਵਾ ਸਵੇਰ ਦਾ ਤਰਸ ਆ ਗਿਆ ਮੈਨੂੰ ਤਰਸ ਆ ਗਿਆ ਹਾਂ ਨਹੀਂ ਤਾਂ ਸੁੱਤੇ ਪੈਰੀ ਨਹੀਂ ਉੱਠਣਾ ਹੈਗਾ ਪਾਲ ਟਿੱਕਣੇ ਹੀ ਰਹਿ ਜਾਣੇ ਦਾ ਜਨਮ ਦਿਨ ਵਾਲੀ ਹੁਣ ਦੇਖਦੇ ਆ ਚੱਕ ਲੂੰਗਾ ਹੈ ਢੱਕਣ ਹਾਂ ਪਿਆ ਢੱਕਣ ਬਾਈ ਚੱਕ ਲੂੰਗਾ ਹੋ ਜਾਂਦਾ ਕੋਈ ਨੀ ਕੋਈ ਨੀ
ਪਹਿਲਾਂ ਰੇਸ ਤਾਂ ਦੇ ਉੱਧਰ ਦੇ। ਪਾਣੀ ਤਿੱਖਾ ਮਾਰੂੰਗਾ। ਹੈਗੀ ਇਹੀ ਹੈ, ਇਹੀ ਹੁੰਦੀ ਹੈ, ਮਾਰ ਕੇ ਦੇਖ। ਬਾਈ ਘਰ ਤੇ ਲੈ ਕੇ ਆਇਆ, ਹੁਣ ਚੱਲ ਜੂ ਕੰਮ, ਦੇਖਦੇ ਆ ਟਰਾਲੀਆਂ ਹੀ ਚੱਲਦੀ ਅੱਜ। ਮੈਂ ਕਹਿੰਦਾ ਜਦੋਂ ਆਪਾਂ ਟਰਾਈ ਕਰੀ ਜਾਣੀ, ਬਾਈ ਨੇ ਅੱਧੀ ਟਰਾਲੀ ਸਾਫ ਕਰਤੀ। ਬਾਈ ਦੇਖਦੇ, ਮੁੰਡੇ ਚ ਜਾਨ ਤਾਂ ਹੈਗੀ ਆ, ਇਕੱਲੇ ਨੇ ਚੱਕ ਤਾਂ ਲਿਆ, ਜਾਨ ਬਹੁਤ ਆ ਮੁੰਡੇ ਮਾ। ਚੱਲ ਪਿਆ ਕੰਮ। ਹਾਂ ਹੁਣ ਫੜੀ ਰੇਸ ਜੀ। ਹੁਣ ਆਇਆ ਅਸਲੀ ਪ੍ਰੈਸ਼ਰ, ਇਹਦਾ ਲੀਕ ਕਰਦਾ ਥੋੜਾ ਜਿਹਾ। ਕਰਦਾ ਸਾਹਿਬ ਬੜੀ ਟਰਬੋ ਲੱਗੀ ਵੀ ਹੈ, ਇੱਧਰ ਟਰਬੋ ਫੇਲ ਹੋ ਗਈ, ਇਹ ਟਰਬੋ ਦੁਬਾਰਾ ਹੋਣੇ ਵਾਲੀ ਹੈ। ਚੱਲ ਪੰਪ ਚੱਕ ਲਿਆ ਬਾਈ, ਜਾਨ ਹੈਗੀ ਟਰਬੋ ਆ, ਲੱਗਿਆ ਰਹੂਗਾ। ਹਾਂ ਚੱਲ ਮੋਟਾ ਮੋਟਾ ਤਾਂ ਤਾਰਦਾ ਏ, ਇਹਦਾ ਲੋਟ ਆ ਗਿਆ ਕੰਮ, ਸਵੇਰ ਦਾ ਨੀ ਘੁੰਮੀ ਜਾਂਦਾ ਤਾ ਬਾਈ, ਸਵੇਰੇ ਸਕੀਮ ਦੇ ਦਿੰਦਾ। ਡੈਡੀ ਉਰੇ ਲੰਘ ਕੇ ਗਿਆ, ਉੱਥੇ ਪੰਪ ਲੈ ਲੈਣਾ ਤਾ,
ਚੱਲ ਆਹ ਲੱਗੇ ਰਹਿੰਦਾ ਹੁਣ ਤਾਂ ਤਿੰਨ ਜਣੇ ਆ ਗਏ, ਇੱਕ ਬਾਪੂ ਵੀ ਹੋ ਗਿਆ। ਬਾਪੂ ਨੂੰ ਜਵਾਬ ਦਿੱਤਾ ਨਾ ਆਪਣਾ ਹਰਦਾ ਨੀ ਪੰਗੇ ਜੇ ਮੇਨ ਆ ਗਿਆ। ਚੱਲ ਕੋਈ ਨੀ ਬਾਈ, ਲੱਗੇ ਬਾਏ ਨਾ ਤੂੰ ਬਾਈ ਅੰਦਰ ਦੇ ਸਾਫ਼ ਕਰ ਦੀ ਆਮਨਾ ਤੇ ਬਾਪੂ ਬਾਹਰ ਤੇ ਕਰ ਦੂੰਗੇ। ਅਸੀਂ ਕਰ ਦਿੰਦੇ ਬਾਪੂ ਨੂੰ ਭੇਜ ਦਿੰਦੇ। ਚੱਲ ਲੱਗਿਆ ਵਾ ਹੈਗਾ ਅੰਦਰ ਤੇ ਹੋ ਗਿਆ ਸਾਫ਼, ਹੈ ਉਧਰ ਸਾਈਡ ਐਨ ਸਾਫ਼ ਹੋ ਗਿਆ ਨਾ ਬਾਈ। ਤਿੰਨ ਗੱਲਾਂ ਪਰ ਚੋਰ ਮਾਰਨਾ ਤਿੰਨ ਵਾਰ ਹੈ ਪੂਰਾ ਅੱਜ ਅੱਖ ਨਾਲ ਦੇਖੇ ਤੇ ਰਹਿਣਾ ਵੀ ਦੇਖਦੇ। ਹਾਂ ਟਰਬੋ 'ਚ ਜਾਨ ਹੈਗੀ ਹੈ, ਹੈਗੀ ਹੈ ਕਰਦੀ ਹੈ ਥੋੜ੍ਹਾ ਨਵੇੜਾ, ਟਰਬੋ 'ਚ ਜਾਨ ਹੈਗੀ ਹੈ। ਉਹ ਭਿਆਨ ਤਾਂ ਮੈਨੂੰ ਲਓ ਜੀ ਬਾਈ ਸੁਹਾਗਾ ਮਾਰਤਾ ਅਤੇ ਰੇਹ ਪਾਉਣ ਤੋਂ ਬਾਅਦ ਮੈਂ ਤਾਂ ਬਾਰ ਮੈਂ ਰੂਟਰਾ ਬੀਟਰ ਕੇ ਪਾ ਕੇ ਖੇਤਾਂ ਦੀ ਗੱਲ ਬਣਾ ਰਹਿਣੀ। ਸੁਹਾਗੀ ਗੱਲ ਐਨ ਚੰਗੀ ਤਰ੍ਹਾਂ ਰੇਹ ਖੜ ਗਿਆ ਬਾਈ ਇੱਕ ਵਾਰ। ਇਹਦਾ ਟਰਾਲੇ ਵਾਲਾ ਕੰਮ ਨਿਬੇੜਿਆ ਬਾਈ, ਹੁਣ ਇਹਦਾ ਕੰਮ ਚੱਲਦਾ। ਬਾਕੀ ਸੁਹਾਗੇ ਨੇ ਐਨ ਖੜਾ ਦਿੱਤਾ ਬਾਈ, ਦੇਖੋ ਬਣ ਗਈ ਗੱਲਬਾਤ ਖੇਤ ਦੀ। ਹੁਣ ਇੱਕ ਵਾਰ ਰੂਟਾ ਬੀਟਰ ਕੇ ਬਾ ਕੇ ਤਸੱਲੀ ਕਰਾ ਦੇਣੀ। ਸੈੱਡਾ ਰਹਿ ਗਏ ਤੇ ਬਾਈ ਸੈੱਡ ਵਾਲਾ ਗੇੜਾ ਦੇਣ ਲੱਗਿਆ ਬਾਈ। ਰਿਪੋਰਟ ਹੁਣ ਦੂਆ ਖੇਤ ਰਹਿ ਗਿਆ ਸੂਏ ਪਰ, ਉੱਥੇ ਸੁਹਾਗਾ ਮਾਰ ਕੇ ਆਉਣਾ ਹੈ ਅਤੇ ਇਹਦੇ ਮਾਰ ਬਾਈ ਦੂਰਾ ਸੁਹਾਗਾ ਹੀ ਵੱਜ ਗਿਆ, ਸਿੰਗਲ ਏ ਮਾਰਿਆ ਪਰ ਲਾਸਟ ਵਾਲੇ ਗਿਆ ਦਹੂਰਵਾਂ ਦੇ ਤਰ੍ਹਾਂ। ਬਸ ਬਣ ਗਈ ਗੱਲ, ਹੁਣ ਉੱਥੇ ਮਾਰ ਕੇ ਆਉਣਾ ਦੂਏ ਖੇਤ ਮਾਰ, ਠੀਕ ਆ।